समाज में बुजुर्गों के सम्मान को बढ़ाने के लिए पिछले कई वर्षों से प्रयासरत मोहनलाल भास्कर एजुकेशन सोसाइटी एंड फाउंडेशन की ओर से आयोजित किए जाने वाले 16वें मोहनलाल भास्कर आर्ट एंड थिएटर फेस्टिवल का पोस्टर श्री सुमेर सिंह गुज्जर IAS डिवीजनल कमिश्नर फिरोजपुर डिवीजन द्वारा शुक्रवार को फिरोजपुर में रिलीज किया गया। फिरोजपुर से जगदीश कुमार की खास रिपोर्ट, इंडिया क्राइम न्यूज 24। ਉਹਦੇ ਲਈ ਅੱਜ ਸਾਨੂੰ ਜੋ ਬਰੀਫ ਕੀਤਾ ਗਿਆ ਮੈਨੇਜਮੈਂਟ ਵੱਲੋਂ ਜਾਂ ਇੱਕ ਪੋਸਟਰ ਰਿਲੀਜ਼ ਹੋਇਆ ਉਹਦੇ ਦੁਆਰਾ ਇੱਕ ਖਬਰ ਸਾਰੇ ਸੁਸਾਇਟੀ ਦੇ ਵਿੱਚ ਪਹੁੰਚੀ ਹੈ। ਕੱਲ੍ਹ ਦੇ ਨਿਊਜ਼ ਪੇਪਰ ਹੋਰ ਮੀਡੀਆ 'ਤੇ ਵੀ ਉਹ ਖਬਰ ਆ ਜਾਣੀ ਹੈ ਕਿ 16ਵਾਂ ਜਿਹੜਾ ਮੋਹਨ ਲਾਲ ਭਾਸਕਰ ਆਰਟ ਐਂਡ ਥੀਏਟਰ ਫੈਸਟੀਵਲ ਹੈ ਉਹ 29 ਅਤੇ 30 ਤਾਰੀਖ ਨੂੰ ਨਵੰਬਰ ਨੂੰ ਹੋਏਗਾ। ਪਰ ਉਹਦੇ ਨਾਲ ਜਿਹੜੀਆਂ ਕੁਛ ਇੱਕ ਚੀਜ਼ਾਂ ਨਵੀਆਂ ਐਤਕੀ ਅਡਾਪਟ ਕੀਤੀਆਂ ਗਈਆਂ ਹੋਏ ਕਿ ਕੁਛ ਸਰੀਰਕ ਕਿਰਿਆਵਾਂ ਦੀਆਂ ਖੇਡਾਂ ਵੀ ਸਾਹਮਣੇ ਆਉਣ, ਜਿਹਦੇ ਵਿੱਚ ਕ੍ਰਿਕਟ ਦਾ ਕੋਈ ਲਗਭਗ 15 ਦਿਨ ਦਾ ਟੂਰਨਾਮੈਂਟ ਇਹ ਕਮੇਟੀ ਆਯੋਜਿਤ ਕਰ ਰਹੀ ਹੈ ਵਿਵੇਕਾਨੰਦ ਸਕੂਲ ਦੇ ਅੰਦਰ। ਇਸੇ ਤਰ੍ਹਾਂ ਜੋ ਬਲੱਡ ਡੋਨੇਸ਼ਨ ਜਾਂ ਰਾਸ਼ਨ ਵੰਡਣ ਦੀਆਂ ਜਾਂ ਹੋਰ ਜਿਹੜੀਆਂ ਸਮਾਜਿਕ ਗਤੀਵਿਧੀਆਂ ਉਹ ਤਾਂ ਹਮੇਸ਼ਾ ਵਾਂਗ ਚੱਲਣਗੀ, ਅਤੇ ਮੁਸ਼ਾਇਰੇ ਦੀ ਥੋੜ੍ਹੀ ਰੂਪ ਰੇਖਾ ਇਸ ਲਈ ਬਦਲੀ ਗਈ ਹੈ ਕਿਉਂਕਿ ਵਰਚੁਅਲ ਉਹਨੂੰ ਮੁਸ਼ਾਇਰਾ ਕਰਨਾ ਪਏਗਾ। ਬਹੁਤ ਜ਼ਿਆਦਾ ਤੁਸੀਂ ਗਿਣਤੀ ਵਿੱਚ ਕੋਵਿਡ ਦੇ ਕਾਰਨ ਹਦਾਇਤਾਂ ਸਰਕਾਰ ਦੀ ਪਾਲਣਾ ਕਰਦੇ ਹੋਏ ਉਹ ਗਿਣਤੀ ਨਹੀਂ ਵਧਾ ਸਕਦੇ, ਇਸ ਕਰਕੇ ਲਿਮਿਟਡ ਸ਼ਾਇਦ 6 ਜਾਂ 7 ਸ਼ਾਇਰਾਂ ਨੂੰ ਬੁਲਾ ਕੇ ਇੱਕ ਮੁਸ਼ਾਇਰਾ ਕੀਤਾ ਜਾਏਗਾ ਤਾਂ ਕਿ ਮੋਹਨ ਲਾਲ ਭਾਸਕਰ ਦੇ ਮੁਸ਼ਾਇਰੇ ਦੀ ਕਿਸੇ ਵੀ ਹਾਲਤ ਵਿੱਚ ਜਿਹੜੀ ਰਵਾਇਤ ਉਹ ਨਾ ਟੁੱਟੇ। ਅਤੇ ਕੋਵਿਡ ਦੇ ਦਿਨਾਂ 'ਚ ਦਿੱਕਤ ਬੇਸ਼ੱਕ ਬਹੁਤ ਰਹੀ ਪਰ ਫਿਰ ਵੀ ਮੈਨੇਜਮੈਂਟ ਨੇ ਫੈਸਲਾ ਕੀਤਾ, ਮੋਹਨ ਲਾਲ ਭਾਸਕਰ ਫਾਊਂਡੇਸ਼ਨ ਨੇ, ਕਿ ਜਿਹੜਾ ਮੁਸ਼ਾਇਰਾ ਉਹਨੂੰ ਜ਼ਰੂਰ ਕੀਤਾ ਜਾਵੇ। ਬੇਸ਼ੱਕ ਅਸੀਂ ਉਹਦੀ ਜਿਹੜਾ ਗਿਣਤੀ ਹੈ ਜਾਂ ਉਹਦਾ ਇੱਕ ਪੱਧਰ ਹੈ ਉਸਨੂੰ ਥੋੜ੍ਹਾ ਹੋਰ ਰੂਪ ਦੇ ਲਈਏ। ਉਹ ਸਭ ਕੁਛ ਉਸੇ ਤਰੀਕੇ ਨਾਲ ਚੱਲਦਾ ਰਹੇਗਾ ਅਤੇ ਉਮੀਦ ਹੈ ਕਿ ਇਹ ਜਿਹੜੇ ਤਰੀਕੇ ਹੁੰਦੇ ਨੇ ਇਹ ਦੁੱਖਾਂ ਤਕਲੀਫਾਂ 'ਚੋਂ ਨਿਕਲਣ ਦੇ ਤਰੀਕੇ ਵੀ ਹੁੰਦੇ ਆ ਅਤੇ ਕੋਵਿਡ ਨੇ ਜਿਹੜੀ ਸਾਡੇ ਸੁਸਾਇਟੀ ਨੂੰ ਇੱਕ ਸੱਟ ਮਾਰੀ ਹੈ ਉਹਦੇ ਵਿੱਚੋਂ ਬਾਹਰ ਆਉਣ ਦਾ ਸ਼ਾਇਦ ਇਹ ਸਭ ਤੋਂ ਵਧੀਆ ਤਰੀਕਾ। ਜਿਹਦੀ ਗੱਲ ਹੈ ਕਿ 16ਵਾਂ ਮੋਹਨ ਲਾਲ ਭਾਸਕਰ ਆਰਟ ਐਂਡ ਥੀਏਟਰ ਫੈਸਟੀਵਲ ਇਸ ਮਹੀਨੇ ਦੇ ਅੰਦਰ 29th ਨੂੰ ਨਵੰਬਰ 29 ਨੂੰ ਕੀਤਾ ਜਾ ਰਿਹਾ ਜਿਹੜਾ ਕਿ ਸੰਡੇ ਦਾ ਦਿਨ ਹੈ ਅਤੇ ਇਸ ਫੰਕਸ਼ਨ ਦੀਆਂ ਤਿਆਰੀਆਂ ਲਗਭਗ ਕੰਪਲੀਟ ਹੋ ਚੁੱਕੀਆਂ ਔਰ ਇਹਦੇ ਵਿੱਚ ਅਸੀਂ ਕੁਛ ਨਵੇਂ ਚੈਪਟਰ ਵੀ ਐਡ ਕੀਤੇ ਆ ਮੋਹਨ ਲਾਲ ਭਾਸਕਰ ਫਾਊਂਡੇਸ਼ਨ ਨੇ, ਜਿਵੇਂ ਕਿ ਜਿਹੜੇ ਬਲੱਡ ਡੋਨੇਸ਼ਨ ਔਰ ਇਹ ਸਾਰੇ ਲਗਾਤਾਰ ਫੀਚਰਸ ਇਹਦੇ ਹੈਗੇ ਹੀ ਹੈ। ਹਰ ਹਫ਼ਤੇ ਅਸੀਂ ਇੱਕ ਨਾ ਇੱਕ ਫੰਕਸ਼ਨ ਔਰਗਨਾਈਜ਼ ਕਰ ਰਹੇ ਹੁੰਦੇ ਹਾਂ ਔਰ ਇਹਨਾਂ 3 ਸੰਡੇਜ਼ ਜਿਹੜੇ ਆ ਰਹੇ ਨੇ ਉਹਨਾਂ ਦੇ ਅੰਦਰ ਅਸੀਂ ਇੱਕ ਕ੍ਰਿਕਟ ਟੂਰਨਾਮੈਂਟ ਲੋਕਲ ਲੈਵਲ 'ਤੇ ਕਾਫੀ ਜਿਹੜੇ ਸੀਨੀਅਰ ਲੋਕ ਨੇ ਸੀਨੀਅਰਸ ਐਂਡ ਯੂ ਨੋ ਫਰੋਮ ਐਡਲਟਸ ਟੂ ਸੀਨੀਅਰ ਪੀਪਲ ਉਹਨਾਂ ਦੀਆਂ ਅਲੱਗ ਅਲੱਗ ਟੀਮਾਂ ਅਲੱਗ ਅਲੱਗ ਪ੍ਰੋਫੈਸ਼ਨਲ ਲੋਕਾਂ ਨੂੰ ਨਾਲ ਲੈ ਕੇ ਜਿਵੇਂ ਵਕੀਲਾਂ ਦੀ ਟੀਮ ਹੈ, ਡਾਕਟਰਸ ਦੀ ਟੀਮ ਹੈ, ਅਲੱਗ ਅਲੱਗ ਔਰ ਮੇਰਾ ਖਿਆਲ ਹੈ ਕਿ ਇੱਕ ਟੀਮ ਜਿਹੜੀ ਆ ਬੀਬੀਆਂ ਦੀ ਵੀ ਹੈ ਇਹਦੇ 'ਚ। ਸੋ ਇਸ ਤਰ੍ਹਾਂ ਦਾ ਮੈਚ ਔਰਗਨਾਈਜ਼ ਹੋ ਰਿਹਾ ਔਰ ਜਿਹੜਾ ਫਾਈਨਲ ਹੈ ਉਹਦੇ ਅਵਾਰਡ ਸੈਰੇਮਨੀ ਫਿਰ ਉਹ ਲਾਸਟ ਡੇ 'ਤੇ ਹੋਵੇਗੀ 29th ਨੂੰ। ਇਸ ਤਰ੍ਹਾਂ ਦੇ ਫੰਕਸ਼ਨਸ ਐਡ ਕੀਤੇ ਜਾ ਰਹੇ ਤਾਂ ਕਿ ਲੋਕਾਂ ਦੇ ਅੰਦਰ ਦੁਬਾਰਾ ਕਰੋਨਾ ਟਾਈਮ ਦੇ ਵਿੱਚ ਬਹੁਤ ਡਿਪਰੈਸ਼ਨ ਆਇਆ, ਬਹੁਤ ਸਾਰੇ ਲੋਕਾਂ ਨੇ ਬਹੁਤ ਹੀ ਬੇਬਸੀ ਮਹਿਸੂਸ ਕੀਤੀ ਹੈ। ਇਸ ਸਕੂਲ ਦੇ ਵਿੱਚ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਸ਼੍ਰੀ ਮੋਹਨ ਲਾਲ ਭਾਸਕਰ ਜੀ ਦੇ 78ਵੇਂ ਜਨਮ ਦਿਨ 'ਤੇ 16ਵਾਂ ਮੁਸ਼ਾਇਰਾ ਕਰਵਾਇਆ ਜਾ ਰਿਹਾ, ਜਿਸ ਵਿੱਚ ਸਕੂਲ ਦਾ ਇੱਕ ਪੁਆਇੰਟ ਓਬਜੈਕਟਿਵ ਪ੍ਰੋਗਰਾਮ ਇਹੀ ਹੈ ਕਿ ਫਿਰੋਜ਼ਪੁਰ ਦੇ ਜਿੰਨੇ ਵੀ ਸੀਨੀਅਰ ਸਿਟੀਜ਼ਨਸ ਹੈ ਉਹਨਾਂ ਨੂੰ ਕਿਸੇ ਨਾ ਕਿਸੇ ਈਵੈਂਟ ਦੇ ਥਰੂ ਯਾਦ ਕੀਤਾ ਜਾਏ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਏ। ਅਤੇ ਇਹ ਜਿਹੜਾ ਅੱਜ ਇਸ ਮੁਸ਼ਾਇਰੇ ਦੇ ਨਾਲ ਰਿਲੇਟਡ ਜਿਹੜਾ ਪੋਸਟਰ ਹੈ ਉਹ ਰਿਲੀਜ਼ ਕੀਤਾ ਗਿਆ ਹੈ, ਜਿਸ ਕਾਰਨ ਮੈਂ ਸੋਚ ਰਿਹਾ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਇਸ ਸਕੂਲ ਨੂੰ ਮਿਲੇਗਾ ਅਤੇ ਅਸੀਂ ਆਨੰਦ ਮਾਣਾਂਗੇ।